दोस्तों हर खेत्र के आपो अपने शहीद होंगे। पंजाबी लोक गायकी के शहीद स्वर्गीय शहीद अमर सिंह चमकीला। अमर सिंह चमकीला नाम किन्ने ते किवें रख्या गया सी, क्योंकि चमकीले का असली नाम तो धनी राम सी। आओ जानते हैं। केसर सिंह टिक्की ते कुलविंदर कुकी ने बस अड्डे को एक कमरा किराए ते लिया होया सी। उस कमरे विच एक वाजा, एक ढोलक ते एक कड़ा पिया हुंदा सी। वेले समय धनी राम उत्थे जाके रियाज करिया करदा सी। टिक्की ढोलकी वजाउंदा, कुकी कड़ा ते धनी राम हारमोनियम फड़ के गीत गाउंदा रहिंदा सी। कदे कदे धनी राम उन्हां कोल हनेरा होए ते सो जाया करदा सी। इंज ही एक रात दारू पी के धनी राम टिक्की कोल सो गया सी। अगली सवेर टिक्की ने प्रोग्राम ते जाना सी। केसर सिंह टिक्की अपनी ढोलक चुक के तुरन लग्या सी। चंगा धनी, मैं चलिया शिंदे नाल बुड़ैल 45 सैक्टर चंडीगढ़ कोल। रामलीला दा प्रोग्राम बुक होया, 10-15 दिन लगणगे उत्थे। तू पिछे कमरे दा ख्याल रखी। 2 हफ्ते इत्थे मैं की करूँ ना, मेरे कल्ले दा रियाज करन नूं चित करना। घड़े वाला कुकी भी अपने पिंड नूं गया होया, मैं भी तेरे नाल ही चलना। मंजे ते लम्मा पिया धनी राम उठ के बैठ गया सी। चल आपां शिंदे नूं पुछ लवांगे। दोनों जाने बस अड्डे वल नूं तुर पए सन। दरअसल टिक्की आप ही धनी राम नूं नाल ले जाना चाहुंदा सी। उस पिछे टिक्की दा अपना मतलब छुपिया होया सी। प्रोग्राम वाले 15-16 दिन सारी पार्टी दे बंदियां दी टहला सेवी टिक्की ने करनी पैनी सी। आम तौर ते खाने तो पानी तक दे सब काम टिक्की करिया करदा सी। लुधियाने के गायकों की यह परंपरा रही थी कि जो कोई नवा मुंडा गायकी सीखने या साज बजाने लिए स्टेजा पर जान लगता तो उसनू अपनी कला वाल ध्यान घट ही देन देंदे सन, सगों हर वेले अपने गोल पुणे करवाउंदे सन। इंज ही टिक्की ने अपनी जगह धनी राम नू फिट कर लिया सी। शिंदा जां उस नाल गई कोई गायिका जदों किसी चीज़ की केसर टिक्की नू फरमाइश करती तो टिक्की अगों धनी राम नू हुक्म चाढ़ दिंदा सी। जदों वह लुधियाने बस अड्डे ते पहुंचे तो अगों होर साजी अते स्टेज सैकटरी सनमुख सिंह आजाद उर्फ मुखा खड़े टिक्की नू उड़ीक रहे सन। टिक्की ने धनी राम दे नाल जाण बारे गल की तो मुखा हिचकाउंदा सी। देख टिक्की, आपां नू रामलीला वालियां ने पहला ही बहुत घट पैसे देने आ, जिन्ने घट बंदे लजाइए उहदे विच ही आपां नू फायदा है। इनू पेमेंट आपां नहीं दे सकते। पापा जी ये पेमेंट नहीं मंगदा, उंजी अपने नाल चलिया जाऊगा। आपां नू चाह पानी फड़ाओ, होर 100 काम होणगे आपां इहदे तों करवावांगे। टिक्की ने मुखे नू गल्लां दा नाग वल मारिया सी। चंगा है, पर इहदा किराया कौन लाऊ? बस दा शिंदा किन्ना लालची आ, तैनू पता है उन्हें अपने पैसों जो कट लेने आ। ओहो, तुसी ओ ना फिक्र करो, वो आपे ला लवेगा जा मैं ला देवांगा। फिर ठीक आ, आओ चढ़िए बस ते। सारे जाने बुड़ेल पहुँच गए सन। रात नू रामलीला हुंदी सी, लोगों नू बन्नी रखन लई विच विचाले सुरिंदर शिंदा ते सोनिया एक अद्धा गीत गा दिंदे सन। धनी राम हारमोनियम जां तुंबी नाल शिंदे दा साथ दिंदा सी। धनी राम कम्मां नू फुर्तीला ते मिठ बोलड़ा होण करके प्रबंधकां दी निगाह चढ़ गया सी। अगले दिन कपड़े प्रेस करदा होया धनी राम कोई गाना गा रहा सी। एक प्रबंधक ने लंघदिया होया उसनू सुन लिया सी। उस शाम प्रबंधक ने फरमाइश की सी, तुहाडे नाल ये जो मुंडा हारमोनियम वजाउंदा है इसनू भी रात नू एक गाना गाउणा दा टाइम दिता जावे। गाउण वाली सारी पार्टी ने इस फरमाइश नू प्रवान कर लिया सी। शिंदे नू भी कोई इतराज नहीं सी, लेकिन धनी राम स्टेज ते गाउण तों कन्नी कतराउंदा सी। जदों सारिआं ने इसदा कारण पुछिआ तां उह बोल लिया सी, यार मेरा नाम गाउण वालिआं वाला घट ते सेठां वाला ज़्यादा लगदा है। जदों तुसीं धनिया कहिंदे हो उदों तां जमा ही गंढे गल लग जाती है। अगला समझदा सब्जी मंडियों फड़ के लियांदा है। गाउण वालियां दी आड़ी नाम जे हुंदे आ, तुसी जदों मेरा नाम स्टेज तो अनाउंस करोगे धनी राम तां लोकां नूं ऐ लगना जिवें कोई किसी नाल लाले नूं सद्दिया हुंदा है। चल फिर तेरा नाम बदल दिंदे आ, कियो जिहा नाम रखीए तेरा? धनी राम ने अपनी इच्छा प्रगटाई।
मेरा कोई चकमा जिहा नाम रखो जिवें रंगीले जट दा ए इहो जिहा नाम जिहड़ा मार्केट विच चले भी चमके भी ते अमर भी हो जावे। उंज मेरा नाम अमर सिंह संधीला है पर बहुते लोकां नूं पता नहीं मैं संधीला वरतना नहीं चाहुंदा। धांधरे वाला ए नाम वरतदा है लोकां नूं भुलेखा पऊगा कोई होर सोचो मेरा घैंट जिहा नाम। चंगा सोचदे आ तेरा नाम बारे पर तू तैयार रही गाउण लई नाम मैं आपे रख दूं तेरा कोई ना कोई मुखे ने तसली दित्ती सी। शाम नू नाटक चल रहा सी सनमुख सिंह आजाद धनी राम दे कन विच आ के कहन लगा सी लै भाई काका हुण तू इस सीन तो बाद तैयार रही जदों मैं तेनू इशारा करूं तू स्टेज ते आ के अपना गीत गा देवी। पर मेरा नाम की आ धनी राम ने मुखे दी बांह फड़ ਲਈ ਸੀ ਉਹ ਨਹੀਂ ਮੈਂ ਤੈਨੂੰ ਦੱਸਣਾ ਤੇਰੇ ਨਾਮ ਨੂੰ ਤਾਂ ਦੁਨੀਆ ਜਾਣੂਗੀ। ਮੁੱਖਾ ਬਾਂਹ ਛੁੜਾ ਕੇ ਸਟੇਜ ਕੋਲ ਚਲਾ ਗਿਆ ਸੀ। ਝਾਕੀ ਮੁੱਕੀ ਤੋਂ ਮਨਮੁਖ ਸਿੰਘ ਆਜ਼ਾਦ ਨੇ ਸਟੇਜ ਉੱਪਰ ਜਾ ਕੇ ਸਰੋਤਿਆਂ ਨੂੰ ਸੰਬੋਧਨ ਕੀਤਾ ਸੀ। ਪਿਆਰੇ ਸਰੋਤਿਓ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵਾਂ ਨਕੋਰ ਗਾਇਕ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਉਸਨੂੰ ਪਿਆਰ ਨਾਲ ਸੁਣੋਗੇ। ਉਹ ਬਹੁਤ ਹੀ ਸੁਰੀਲਾ ਗਾਇਕ ਹੈ ਤੇ ਉਸਦਾ ਨਾਮ ਹੈ ਅਮਰ ਸਿੰਘ ਚਮਕੀਲਾ। ਧਨੀ ਰਾਮ ਸਟੇਜ ਤੇ ਗਿਆ ਤੇ ਉਸਨੇ ਸੁੱਚਾ ਸੁਰਮਾ ਗੀਤ ਗਾਉਣਾ ਸ਼ੁਰੂ ਕਰ ਦਿੱਤਾ ਸੀ। ਸਾਰੇ ਸਰੋਤੇ ਮੰਤਰ ਹੋ ਕੇ ਉਸਨੂੰ ਸੁਣਦੇ ਰਹੇ ਸਨ। ਜਿਉਂ ਹੀ ਉਸਨੇ ਗੀਤ ਖਤਮ ਕੀਤਾ ਤਾਂ ਲੋਕਾਂ ਵਿੱਚ ਇੱਕ ਗਾਣਾ ਹੋਰ ਗਾਉਣ ਦੀ ਫਰਮਾਇਸ਼ ਆ ਗਈ ਸੀ। ਧਨੀ ਰਾਮ ਨੇ ਜੋਗੀ ਟਿੱਲਿਓਂ ਆ ਗਿਆ ਇੱਕ ਗੀਤ ਹੋਰ ਸੁਣਾ ਦਿੱਤਾ ਸੀ। ਉਸ ਰਾਤ ਸਾਰੇ ਧਨੀ ਰਾਮ ਨੂੰ ਧਨੀਆਂ ਦੀ ਬਜਾਏ ਅਮਰ ਸਿੰਘ ਚਮਕੀਲਾ ਆ ਕੇ ਛੇੜਦੇ ਰਹੇ ਸਨ। ਸ਼ਮਲੇ ਵਾਲੀ ਪੱਗ ਹੰਸੂ ਹੰਸੂ ਕਰਦਾ ਚਿਹਰਾ ਬੋਲ ਬਾਣੀ ਵਿੱਚ ਹਲੀਮੀ ਤਿੱਖੇ ਨੈਣ ਨਕਸ਼ ਸਾਦਾ ਪਹਿਰਾਵਾ ਫੋਕੀ ਫੂਫਾਂ ਤੋਂ ਦੂਰ ਰਹਿਣ ਵਾਲਾ ਸੀ ਅਮਰ ਸਿੰਘ ਚਮਕੀਲਾ। ਕਲਾਕਾਰਾਂ ਦੀ ਰਾਜਧਾਨੀ ਗਾਇਕਾਂ ਦਾ ਗੜ ਜਿੱਧਰ ਨੂੰ ਮੂੰਹ ਘੁੰਮਜੇ ਕਲਾਕਾਰਾਂ ਦੇ ਟੰਗੇ ਬੋੜ ਕਈਆਂ ਦੇ ਟੇਢੇ ਜੰਗਾਲ ਖਾਧੇ ਆਪਣੀ ਹੋਂਦ ਗੁਆ ਚੁੱਕੇ ਨਜ਼ਰੀ ਪੈਂਦੇ ਹਨ ਜਿਨ੍ਹਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਡੀਜੇ ਵਾਲਿਆਂ ਨੇ ਕਈ ਗਾਇਕਾਂ ਦਾ ਇਸ ਮੰਡੀ 'ਚੋਂ ਬਿਸਤਰਾ ਗੋਲ ਕਰ ਦਿੱਤਾ ਹੈ ਪਰ ਕਈ ਗਾਇਕ ਵੀਰਾਂ ਦੀ ਅਜੇ ਵੀ ਆਕੜ ਹੈਂਕੜ ਨਹੀਂ ਗਈ। ਚਮਕੀਲਾ ਉਹਨਾਂ ਵਿੱਚੋਂ ਨਹੀਂ ਸੀ। ਉਸ ਵਿੱਚ ਆਪਣਤ ਮੋਹ ਦਾ ਦਰਿਆ ਜੋ ਠਾਠਾ ਮਾਰ ਵਗਦਾ ਸੀ। ਗੱਲ ਵਕੜੀ ਲੈਣਾ ਗੋਡੀ ਹੱਥ ਲਾਉਣਾ ਦੂਜਿਆਂ ਨੂੰ ਮੱਲੋ ਮੱਲੀ ਆਪਣੇ ਵੱਲ ਖਿੱਚਦਾ ਸੀ। ਇਸ ਮੰਡੀ ਵਿੱਚ ਅਨੇਕਾਂ ਨਾਵਾਂ ਨੂੰ ਸਤਿਕਾਰਿਆ ਜਾ ਸਕਦਾ ਹੈ ਪਰ ਇੱਕ ਨਾਂ ਜਿਸ ਨੂੰ ਇਸ ਮੰਡੀ ਦੇ ਸੇਠ ਹੀ ਭੰਡਦੇ ਰਹੇ ਪਰ ਗਾਹਕਾਂ ਨੇ ਕੋਈ ਨੁਕਤਾਚੀਨੀ ਨਹੀਂ ਕੀਤੀ। ਇਸ ਮੰਡੀ ਦੇ ਕੁਝ ਗਿਣਵੇਂ ਚੁਣਵੇਂ ਵਪਾਰੀਆਂ ਤੋਂ ਇਸਦੀ ਝੁੱਲਦੀ ਝੰਡੀ ਦੇਖੀ ਨਾ ਗਈ। ਦੋਹਰੇ ਅਰਥਾਂ ਵਾਲੀ ਗਾਇਕੀ ਨੂੰ ਸਮਰਪਿਤ ਇਸ ਚਮਕੀਲੇ ਨੂੰ ਇੱਕ ਦਿਨ ਭਰੀ ਮੰਡੀ ਨੂੰ ਛੱਡ ਕੇ ਤੁਰ ਜਾਣ ਲਈ ਮਜਬੂਰ ਹੋਣਾ ਪਿਆ। ਜ਼ਿਲ੍ਹਾ ਲੁਧਿਆਣੇ ਦੇ ਬੁੱਕਲ 'ਚ ਵਸਿਆ ਪਿੰਡ ਹੈ ਦੁਗਰੀ ਜੋ ਕਿ ਇੱਕ ਸ਼ਹਿਰ ਦਾ ਰੂਪ ਧਾਰਨ ਕਰ ਗਿਆ ਹੈ। ਪਿੰਡ ਦੁਗਰੀ ਦੋ ਵਾਰ ਚਰਚਾ ਦਾ ਵਿਸ਼ਾ ਬਣਿਆ। ਪਹਿਲਾਂ ਇਸ ਪਿੰਡ ਦੇ ਦੋ ਗਵੱਈਏ ਭਰਾ ਹੋਏ ਸ਼ੇਰੂ ਅਤੇ ਮਿਹਰੂ ਜਿਹੜੇ ਦੋ ਤਾਰਾ ਅਤੇ ਅਲਗੋਜਿਆਂ ਨਾਲ ਗਾਉਂਦੇ ਸਨ। ਇਹਨਾਂ ਦੇ ਗਾਏ ਰਿਕਾਰਡ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਨਾਗਨ ਦੀ ਚੂੜੀ ਲਿਆ ਦੇ ਵੇ ਮੈਂ ਰੋਜ਼ ਬਾਲ ਮਾਂ ਕਹਿੰਦੀ ਜਿਨ੍ਹਾਂ ਨੇ ਬੇਹੱਦ ਮਸ਼ਹੂਰੀ ਖੱਟੀ ਅਤੇ ਇਹਨਾਂ ਤੋਂ ਬਾਅਦ ਫਿਰ ਚਰਚਾ ਛਿੜੀ ਗੱਲ ਵਿਸ਼ਵ ਪੱਧਰ 'ਤੇ। ਜਦੋਂ ਚਮਕੀਲੇ ਦੇ ਗੀਤ ਰਿਕਾਰਡ ਹੋਏ ਉਸਨੇ ਇਸ ਖੇਤਰ 'ਚ ਤਹਿਲਕਾ ਮਚਾਇਆ। ਦਲਿਤ ਪਰਿਵਾਰ 'ਚ ਸਰਦਾਰ ਹਰੀ ਸਿੰਘ ਦੇ ਘਰ ਮਾਤਾ ਕਰਤਾਰ ਕੌਰ ਦੀ ਕੁੱਖੋਂ ਜਨਮੇ ਅਮਰ ਸਿੰਘ ਚਮਕੀਲੇ ਨੇ 1 ਜੁਲਾਈ 1960 ਨੂੰ ਅੱਖ ਖੋਲ੍ਹੀ ਜਿਸਦਾ ਘਰਦਿਆਂ ਨੇ ਨਾਂ ਰੱਖਿਆ ਸੀ ਧਨੀ ਰਾਮ ਜੋ ਕਿ ਮਾਤਾ ਕਰਤਾਰ ਕੌਰ ਦਾ ਜੇਠਾ ਪੁੱਤ ਸੀ। ਪਰਿਵਾਰ ਅੰਤਾਂ ਦੀ ਮੰਦਿਆਲੀ ਵਿੱਚ ਤਸਿਆ ਦਿਹਾੜੀ ਦੱਪਾ ਕਰਨ ਵਾਲੇ ਇਸ ਪਰਿਵਾਰ ਨੂੰ ਰਤਾ ਵੀ ਸੂਹ ਨਹੀਂ ਸੀ ਕਿ ਇਹ ਇੱਕ ਦਿਨ ਆਪਣੇ ਪਰਿਵਾਰ ਅਤੇ ਦੁਗਰੀ ਨੂੰ ਵਿਸ਼ਵ ਪੱਧਰ ਦੀ ਪ੍ਰਸਿੱਧੀ ਦਿਵਾਏਗਾ। ਕਈਆਂ ਦੇ ਨਾਂ ਨਾਲ ਜ਼ਿੰਦਗੀ ਦੀਆਂ ਸੱਚਾਈਆਂ ਆਪ ਬੋਲਦੀਆਂ ਹਨ। ਬਿਲਕੁਲ ਇਸ ਤਰ੍ਹਾਂ ਚਮਕੀਲੇ ਨਾਲ ਵੀ ਹੋਇਆ। 5 ਜਮਾਤਾਂ ਪੜ੍ਹ ਸਕੂਲ 'ਚ ਮਾਸਟਰਾਂ ਦੀਆਂ ਫਰਮਾਇਸ਼ਾਂ ਪੂਰਨ ਵਾਲੇ ਇਸ ਧਨੀ ਰਾਮ ਤੋਂ 6ਵੀਂ ਪਾਸ ਨਾ ਹੋਈ ਕਿਉਂਕਿ ਸਿਆਣੇ ਅੱਖੇ ਚਿੱਤ ਪਿਆ ਕਰਾਲੀ ਮੈਂ ਕਿੱਥੇ ਲਿਆ ਬਿਠਾਲੀ ਚਮਕੀਲਾ ਸ਼ਬਦ ਜੋੜਾਂ ਦੀ ਖੇਡ ਖੇਡਣੀ ਚਾਹੁੰਦਾ। ਇਸਦੀ ਸੋਚ ਬਚਪਨ ਤੋਂ ਹੀ ਸੀ
ਉੱਚੀਆਂ ਉਡਾਰੀਆਂ ਲਾਉਣ ਦੀ। ਹਾਣੀਆਂ ਨਾਲ ਰਲ ਕੇ ਨਗਰ ਸੁਧਾਰ, ਸਮਾਜ ਸੇਵਾ ਸਭਾ ਬਣਾਈ ਅਤੇ ਬਾਅਦ ਵਿੱਚ ਪਿੰਡ ਦੀ ਧਰਮਸ਼ਾਲਾ ਅਤੇ ਰਵਿਦਾਸ ਮੰਦਰ ਵੀ ਉਸਾਰਿਆ। ਸਭ ਰਲ ਕੇ ਧਾਰਮਿਕ ਡਰਾਮੇ ਕਰਦੇ, ਜਿਨ੍ਹਾਂ 'ਚ ਚਮਕੀਲਾ ਮੁੱਖ ਰੋਲ ਨਿਭਾਉਂਦਾ। ਇੱਥੋਂ ਹੀ ਚਮਕੀਲੇ ਨੂੰ ਕਲਾ ਨਿਖਾਰਨ ਦਾ ਮੌਕਾ ਮਿਲਿਆ। ਦਲਜੀਤ ਧੁਰਕੋਟੀ ਦੇ ਨਾਨਕੇ ਸਨ ਦੁਗਰੀ, ਅਤੇ ਇਸੇ ਪਿੰਡ 'ਚ ਮਜ਼ਬੀਆਂ ਦੇ ਵਿਹੜੇ ਇਸਦੀ ਹੱਟੀ ਸੀ ਪਰਚੂਨ ਦੀ। ਚਮਕੀਲਾ ਦਲਜੀਤ ਧੁਰਕੋਟੀ ਕੋਲ ਵਾਜਾ ਸਿੱਖਣ ਜਾਂਦਾ। ਚਮਕੀਲੇ ਦੇ ਪਿਤਾ ਹਰੀ ਸਿੰਘ ਨੇ ਇਸਦੇ ਵਾਜਾ ਸਿੱਖਣ ਦਾ ਕਾਫ਼ੀ ਵਿਰੋਧ ਕੀਤਾ, ਪਰ ਚਮਕੀਲਾ ਵਾਜਾ ਸਿੱਖਣੋਂ ਨਾ ਹਟਿਆ। ਇਸ ਤਰ੍ਹਾਂ ਕਈ ਵਾਰ ਦਲਜੀਤ ਧੁਰਕੋਟੀ ਨੂੰ ਵੀ ਹਰੀ ਸਿੰਘ ਵੱਲੋਂ ਕੀਤੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਚਮਕੀਲੇ ਦਾ ਪਿਤਾ ਕਹਿੰਦਾ ਸੀ, ਤੂੰ ਸਾਡੇ ਮੁੰਡੇ ਨੂੰ ਪੱਟਿਆ ਏ, ਤੂੰ ਪਾਇਆ ਏ ਇਸ ਨੂੰ ਪੁੱਠੇ ਰਾਹ। ਉਸਨੇ ਲਗਨ ਮਿਹਨਤ ਦਾ ਪੱਲਾ ਨਾ ਛੱਡਿਆ, ਨਾਲ ਨਾਲ ਕਬੀਲਦਾਰੀ ਦੀ ਗੱਡੀ ਨੂੰ ਰੋੜਨ ਲਈ, ਮਕਾਨ ਉਸਾਰੀ, ਫੈਕਟਰੀਆਂ, ਜ਼ਿਮੀਦਾਰਾਂ ਦੀ ਦਿਹਾੜੀ ਦੱਪਾ ਵੀ ਕੀਤਾ ਅਤੇ ਚੁੰਨੀਆਂ ਵੀ ਰੰਗੀਆਂ। ਘਰ ਦੀਆਂ ਇੰਨਾ ਆਰਥਿਕ ਤੰਗੀਆਂ ਨੇ ਹੀ ਉਸਨੂੰ ਪੜ੍ਹਾਈ ਤੋਂ ਵਾਂਝਾ ਰੱਖਿਆ ਸੀ। ਭੈਣ ਸਵਰਨ ਕੌਰ, ਚਰਨ ਕੌਰ, ਭਰਾ ਅਵਤਾਰ ਸਿੰਘ ਅਤੇ ਲਸ਼ਕਰ ਸਿੰਘ ਦੇ ਵੱਡੇ ਵੀਰ ਚਮਕੀਲੇ ਨੇ ਆਪਣੀ ਕਿਸਮਤ ਨੂੰ ਆਪ ਬਣਾਇਆ। ਅੰਤਾਂ ਦੀ ਗਰੀਬੀ, ਕਬੀਲਦਾਰੀ ਦਾ ਬੋਝ ਇਸਦੇ ਮੋਢਿਆਂ 'ਤੇ ਬਚਪਨ ਤੋਂ ਹੀ ਆ ਟਿਕਿਆ ਸੀ, ਪਰ ਫਿਰ ਵੀ ਚਮਕੀਲੇ ਨੇ ਆਪਣੀ ਕਲਾ ਮੋਹ ਨੂੰ ਠੇਸ ਨਾ ਲੱਗਣ ਦਿੱਤੀ ਅਤੇ ਕੱਚ ਦੇ ਸਮਾਨ ਵਾਂਗ ਸਾਂਭ ਸਾਂਭ ਰੱਖਿਆ, ਭਾਵੇਂ ਜ਼ਿਮੀਦਾਰਾਂ ਦੀਆਂ ਖੁਰਲੀਆਂ ਸਾਫ਼ ਕੀਤੀਆਂ। ਲੋਕਾਂ ਦੇ ਮਹਿਲ ਉਸਾਰਦਾ ਰਿਹਾ ਢਿੱਡ ਨੂੰ ਝੋਕਾ ਦੇਣ ਲਈ। ਨਿੱਕੀ ਉਮਰੇ ਮਾਂ ਖੋ ਲਈ ਰੱਬ ਨੇ, ਜਿਸ ਕਰਕੇ ਵਿਆਹ ਕਰਵਾਉਣਾ ਜ਼ਰੂਰੀ ਹੋ ਗਿਆ ਸੀ। ਚਮਕੀਲੇ ਦਾ ਵਿਆਹ ਪੱਖੋਵਾਲ ਦੇ ਨੇੜਲੇ ਪਿੰਡ ਨੰਗਲ ਖੁਰਦ ਲੁਧਿਆਣਾ ਵਿਖੇ ਬੀਬੀ ਗੁਰਮੇਲ ਕੌਰ ਨਾਲ ਹੋਇਆ। ਘੋਰ ਸੰਘਰਸ਼ ਦੇ ਦਿਨਾਂ 'ਚ ਚਮਕੀਲੇ ਦਾ ਮਿਲਣ 26 ਜਨਵਰੀ 1977 ਨੂੰ ਕੇਸਰ ਸਿੰਘ ਟਿੱਕੀ ਨਾਲ ਗਿੱਲ ਚੌਂਕ ਲੁਧਿਆਣਾ ਵਿੱਚ ਹੋਇਆ। ਉਦੋਂ ਕੇਸਰ ਸਿੰਘ ਟਿੱਕੀ ਸੁਰਿੰਦਰ ਸ਼ਿੰਦਾ ਅਤੇ ਸੁਰਿੰਦਰ ਸੋਨੀਆ ਦੀ ਜੋੜੀ ਨਾਲ ਢੋਲਕ ਮਾਸਟਰ ਅਤੇ ਅਮਰ ਸਿੰਘ ਚਮਕੀਲਾ ਗਾਇਕੀ ਦੇ ਖੇਤਰ ਵਿੱਚ ਉਡਾਰੀਆਂ ਲਾਉਣ ਲਈ ਪਰ ਤੋਲ ਰਿਹਾ ਸੀ। ਚਮਕੀਲੇ ਨੇ ਕੇਸਰ ਸਿੰਘ ਟਿੱਕੀ ਨੂੰ ਦਿਲੀ ਇੱਛਾ ਦੱਸੀ ਅਤੇ ਕਿਹਾ, ਮੈਂ ਸੁਰਿੰਦਰ ਸ਼ਿੰਦਾ ਜੀ ਦਾ ਸ਼ਾਗਿਰਦ ਪੈਣਾ ਚਾਹੁੰਦਾ ਹਾਂ। ਟਿੱਕੀ ਨੇ ਸੁਰਿੰਦਰ ਸ਼ਿੰਦਾ ਨੂੰ ਬੇਨਤੀ ਕਰ ਚਮਕੀਲੇ ਨੂੰ ਸੁਰਿੰਦਰ ਸ਼ਿੰਦੇ ਦਾ ਸ਼ਾਗਿਰਦ ਪਵਾ ਦਿੱਤਾ। ਉਹਨਾਂ ਦਿਨਾਂ 'ਚ ਸ਼ਿੰਦੇ ਕੋਲ ਦਫ਼ਤਰ ਨਹੀਂ ਸੀ ਹੁੰਦਾ। ਸੁਰਿੰਦਰ ਸ਼ਿੰਦਾ ਨੂੰ ਚਮਕੀਲੇ ਨੇ ਗੀਤਕਾਰ ਹਰਦੇਵ ਦਿਲਗੀਰ ਉਰਫ ਦੇਵ ਤਰੀਕਿਆਂ ਵਾਲੇ ਦੀ ਕਲਾ ਤੋਂ ਜਨਮਿਆ ਗੀਤ, ਇੱਕ ਮੁੱਠ ਹੋ ਜਾਓ ਛੜਿਓ, ਐਦਾਂ ਹੋਣਾ ਨਹੀਂ ਗੁਜ਼ਾਰਾ, ਤੀਵੀਆਂ ਨੇ ਹੋ ਕੇ ਇਕੱਠੀਆਂ, ਕੱਲ ਢਾਲਿਆ ਛੜਾ ਕਰਤਾਰਾ, ਸੁਣਾ ਕੇ ਮੋਹਿਤ ਕਰ ਲਿਆ। ਇਹੀ ਤਾਂ ਚਮਕੀਲੇ ਦੀ ਗਾਇਕੀ ਦਾ ਜਾਦੂ ਸੀ, ਜੋ ਅੱਜ ਤੱਕ ਮਿੱਠਾ ਨਹੀਂ ਪਿਆ, ਲੋਕਾਂ ਦੇ ਸਿਰ ਚੜ ਕੇ ਬੋਲ ਰਿਹਾ ਹੈ। ਅੱਜ ਜ਼ਮਾਨੇ ਨੇ ਜਿੱਥੇ ਤਰੱਕੀ ਨਾਲ ਬੁਲੰਦੀਆਂ ਨੂੰ ਛੂਹਿਆ ਹੈ, ਉੱਥੇ ਚਮਕੀਲੇ ਦੇ ਗੀਤ ਮੋਬਾਈਲਾਂ, ਗੱਡੀਆਂ, ਟਰੱਕਾਂ ਅਤੇ ਹੋਰ ਆਵਾਜਾਈ ਦੇ ਸਾਧਨਾਂ 'ਚ ਵੱਜਦੇ ਸੁਣੇ ਜਾ ਸਕਦੇ ਹਨ। ਉਦੋਂ ਸੁਰਿੰਦਰ ਸ਼ਿੰਦੇ ਕੋਲ ਦਫ਼ਤਰ ਨਾ ਹੋਣ ਕਰਕੇ ਚਾਹ ਦੀ ਦੁਕਾਨ ਵਾਲੇ ਪ੍ਰੀਤੀ ਦੀ ਦੁਕਾਨ 'ਤੇ ਇਕੱਠੇ ਹੁੰਦੇ ਸਨ। ਚਮਕੀਲਾ ਆਏ ਗਿਆਂ ਦੇ ਪੈਰੀ ਹੱਥ ਲਾਉਂਦਾ ਅਤੇ ਚਾਹ ਪਾਣੀ ਲਿਆਉਂਦਾ ਸੀ। ਸੇਵਾ ਭਾਵਨਾ ਨੂੰ ਦੇਖਦਿਆਂ ਇੱਕ ਦਿਨ ਸੁਰਿੰਦਰ ਸ਼ਿੰਦਾ ਨੇ ਕਿਹਾ ਸੀ, ਧਨੀ ਰਾਮਾ, ਤੈਨੂੰ ਆਹ ਕੀਤੀ ਸੇਵਾ ਦਾ ਮੇਵਾ ਜ਼ਰੂਰ ਮਿਲੇਗਾ। ਸੋ ਦੋਸਤੋ, ਇਹ ਕਿੱਸਾ ਮੈਂ ਕਿਤਾਬ ਪੰਜਾਬੀ ਗਾਇਕੀ ਦੇ ਸੱਤ ਸਮੁੰਦਰ ਅਲੀ ਰਾਜਪੁਰਾ ਦੀ ਕਿਤਾਬ 'ਚੋਂ ਇਹ ਕਿੱਸਾ ਪੜ੍ਹ ਕੇ ਸੁਣਾਇਆ ਹੈ। ਅਮਰ ਸਿੰਘ ਚਮਕੀਲਾ ਜੀ ਦੀ ਜ਼ਿੰਦਗੀ 'ਤੇ ਇੱਕ ਝਲਕ ਪਾਈ ਹੈ। ਦੋਸਤੋ, ਇਸੇ ਤਰ੍ਹਾਂ ਤੁਹਾਨੂੰ ਸਮੇਂ ਦੇ ਉੱਤੇ ਪੰਜਾਬੀ ਕਲਾਕਾਰਾਂ ਬਾਰੇ ਜਾਣੂ ਕਰਵਾਉਂਦੇ ਰਹਾਂਗੇ। ਹੁਣ ਲਈ ਦਿਓ ਇਜਾਜ਼ਤ ਪ੍ਰੀਤ ਡੁਗਰੀ ਦੇ ਨਾਲ, ਸਾਡਾ ਪੰਜਾਬੀ ਵਿਰਸਾ। ਧੰਨਵਾਦ ਦੋਸਤੋ।